ਹੈਲਥ ਪਲੱਸ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇਹੋ ਜਿਹੀ ਪ੍ਰੋਬਲਮ ਦੀ ਜੋ ਬਹੁਤ ਕਾਮਨ ਹੈ ਬਟ ਡੇਂਜਰਸ ਨਹੀਂ ਹੈ, ਪਰ ਤੁਹਾਨੂੰ ਪਰੇਸ਼ਾਨ ਜ਼ਰੂਰ ਕਰ ਦਿੰਦੀ ਹੈ, ਜਿਸ ਨੂੰ ਲੈ ਕੇ ਕਈ ਲੋਕ ਇਹ ਵੀ ਕਹਿੰਦੇ ਨੇ, ਅਰੇ तुम्हें कोई याद कर रहा है। जी हाँ, बिल्कुल, ਹੁਣ ਤੁਸੀਂ ਸਮਝ ਗਏ ਹੋ ਕਿ ਅਸੀਂ ਗੱਲ ਕਰ ਰਹੇ ਹਾਂ ਹਿਕਅਪਸ यानी कि हिचकी ਦੀ। ਹੁਣ ਹਿਚਕੀ ਆਉਣ ਤੇ ਤੁਹਾਨੂੰ ਕੋਈ ਯਾਦ ਕਰਦਾ ਹੈ ਜਾਂ ਨਹੀਂ, ਇਹ ਤਾਂ ਸਾਨੂੰ ਨਹੀਂ ਪਤਾ, ਪਰ ਹਾਂ ਇਸ ਪਰੇਸ਼ਾਨੀ ਨਾਲ ਐਮਬੈਰੈਸਮੈਂਟ ਜ਼ਰੂਰ ਹੋ ਜਾਂਦੀ ਹੈ ਜਦੋਂ ਗਲੇ 'ਚੋਂ ਅਲੱਗ-ਅਲੱਗ ਕਿਸਮ ਦੀਆਂ ਆਵਾਜ਼ਾਂ ਆ ਰਹੀਆਂ ਹੋਣ। ਤੇ ਅੱਜ ਤੁਹਾਨੂੰ ਦੱਸਦੇ ਹਾਂ ਕਿ ਇਹ ਹਿਚਕੀ ਹਟਾਉਣ ਦੇ 10 ਬੈਸਟ ਨੁਸਖੇ ਕੀ ਨੇ। ਤਾਂ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਚੈਨਲ ਦੀ ਕੋਈ ਵੀਡੀਓ ਤੁਸੀਂ ਮਿਸ ਨਾ ਕਰੋ। ਹਿਚਕੀ ਕਦੇ ਵੀ ਆ ਸਕਦੀ ਹੈ, ਪਰ ਜੇ ਇਹਨੂੰ ਠੀਕ ਨਾ ਕੀਤਾ ਜਾਏ ਤਾਂ ਸਾਹ ਲੈਣ ਦੇ ਵਿੱਚ ਦਿੱਕਤ ਵੀ ਹੋ ਸਕਦੀ ਹੈ। ਤਾਂ ਸਾਰਿਆਂ ਨੂੰ ਹਿਚਕੀ ਰੋਕਣ ਦੇ ਤਰੀਕੇ ਜ਼ਰੂਰ ਪਤਾ ਹੋਣੇ ਚਾਹੀਦੇ ਨੇ। ਤਾਂ ਸਭ ਤੋਂ ਪਹਿਲਾ ਤਰੀਕਾ ਹੈ ਜੀ, ਆਪਣਾ ਸਾਹ ਰੋਕ ਲਓ। ਸਭ ਤੋਂ ਪਹਿਲਾਂ ਇੱਕ ਗਹਿਰਾ ਸਾਹ ਲਓ, ਫਿਰ ਇਸ ਨੂੰ ਕੁਝ ਸੈਕਿੰਡ ਤੱਕ ਰੋਕ ਕੇ ਰੱਖੋ ਤੇ ਉਸ ਤੋਂ ਬਾਅਦ ਸਾਹ ਨੂੰ ਛੱਡ ਦਿਓ, ਜਿਸ ਦੇ ਨਾਲ ਤੁਹਾਡੀ ਹਿਚਕੀ ਜਿਹੜੀ ਹੈ ਉਹ ਠੀਕ ਹੋ ਜਾਏਗੀ। ਦੂਜਾ ਨੁਸਖਾ ਹੈ ਹਿਚਕੀ ਆਉਣ ਤੇ ਚੀਨੀ, ਪਾਣੀ ਤੇ ਨਮਕ ਦਾ ਘੋਲ ਪੀਣਾ। 1 ਗਲਾਸ ਪਾਣੀ, 1 ਚਮਚ ਚੀਨੀ ਤੇ 1 ਚੁਟਕੀ ਨਮਕ, ਇਸ ਘੋਲ ਨੂੰ ਸਿਪ ਕਰਕੇ ਪੀਣਾ ਤੇ ਕੁਝ ਸੈਕਿੰਡ ਦੇ ਬਾਅਦ ਹੀ ਤੁਹਾਡੀ ਹਿਚਕੀ ਗਾਇਬ ਹੋ ਜਾਏਗੀ। ਅਗਲਾ ਨੁਸਖਾ ਹੈ ਨਿੰਬੂ ਤੇ ਸ਼ਹਿਦ ਦਾ ਇਸਤੇਮਾਲ। 1 ਚਮਚ ਸ਼ਹਿਦ, 1 ਚਮਚ ਨਿੰਬੂ ਦਾ ਰਸ, ਇਹ ਦੋਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਇਹਨੂੰ ਖਾ ਲਓ ਤੇ ਇਸ ਦੇ ਨਾਲ ਵੀ ਤੁਹਾਡੀ ਹਿਚਕੀ ਜਿਹੜੀ ਹੈ ਉਹ ਮਿੰਟਾਂ ਦੇ ਵਿੱਚ ਦੂਰ ਹੋ ਜਾਏਗੀ। ਇਸ ਤੋਂ ਇਲਾਵਾ ਹੌਲੀ-ਹੌਲੀ ਰੋਟੀ ਖਾਣੀ ਚਾਹੀਦੀ ਹੈ, ਪੂਰੀ ਤਰ੍ਹਾਂ ਚਬਾ ਕੇ, ਕਿਉਂਕਿ ਕਈ ਵਾਰ ਅਸੀਂ ਰੋਟੀ ਦੇ ਵਿੱਚ ਤਿੱਖਾ ਖਾ ਲੈਂਦੇ ਹਾਂ, ਜਿਸ ਦੇ ਨਾਲ ਹਿਚਕੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਇੱਕ ਨੁਸਖਾ ਇਹ ਵੀ ਹੈ ਕਿ ਤੁਸੀਂ ਜੇ ਹਿਚਕੀ ਚਾਹੁੰਦੇ ਹੀ ਨਹੀਂ ਕਿ ਆਵੇ ਤਾਂ ਤੁਸੀਂ ਰੋਟੀ ਨੂੰ ਹੌਲੀ-ਹੌਲੀ ਚਬਾ ਕੇ ਖਾਓ। ਅਗਲੀ ਵਾਰੀ ਹੈ ਜੀ ਚਾਕਲੇਟ ਪਾਊਡਰ ਦੀ। ਜਦੋਂ ਵੀ ਹਿਚਕੀ ਆਵੇ 1 ਚਮਚ ਚਾਕਲੇਟ ਪਾਊਡਰ ਖਾ ਲਓ, ਹਿਚਕੀ ਤੁਹਾਡੀ ਦੂਰ ਹੋ ਜਾਏਗੀ। ਅਗਲਾ ਨੁਸਖਾ ਹੈ ਜੀ ਪਾਣੀ ਤੇ ਨਮਕ। ਗੁਨਗੁਨੇ ਪਾਣੀ ਦੇ ਵਿੱਚ ਥੋੜਾ ਜਿਹਾ ਨਮਕ ਪਾ ਕੇ 1 ਜਾਂ 2 ਘੁੱਟ ਪੀਓ, ਹਿਚਕੀ ਤੋਂ ਆਰਾਮ ਮਿਲੇਗਾ। ਹੁਣ ਗੱਲ ਕਰਾਂਗੇ ਕਾਲੀ ਮਿਰਚ ਦੀ। 3 ਕਾਲੀ ਮਿਰਚ, ਥੋੜੀ ਚੀਨੀ ਜਾਂ ਮਿਸ਼ਰੀ ਦਾ ਦਾਣਾ, ਮੂੰਹ ਦੇ ਵਿੱਚ ਰੱਖ ਲੈਣਾ ਇਹਨਾਂ ਨੂੰ ਤੁਸੀਂ ਤੇ ਇਸ ਨੂੰ ਹੌਲੀ-ਹੌਲੀ ਚੂਸ ਕੇ ਇਹਨੂੰ ਤੁਸੀਂ ਆਪਣੇ ਅੰਦਰ ਨਿਗਲ ਲੈਣਾ। ਇਸ ਦੇ ਨਾਲ ਵੀ ਤੁਹਾਡੀ ਹਿਚਕੀ ਨੂੰ ਆਰਾਮ ਮਿਲੇਗਾ। ਅਗਲੀ ਗੱਲ ਕਰਦੇ ਹਾਂ ਜੀ ਉਲਟੀ ਗਿਣਤੀ ਦੀ, ਕਿਉਂਕਿ ਜਦੋਂ ਤੁਸੀਂ ਆਪਣਾ ਧਿਆਨ ਭਟਕਾ ਲੈਂਦੇ ਹੋ ਤਾਂ ਇਸ ਦੇ ਨਾਲ ਵੀ ਤੁਹਾਡੀ ਹਿਚਕੀ ਜਿਹੜੀ ਹੈ ਉਹ ਰੁਕ ਜਾਂਦੀ ਹੈ। 100 ਤੋਂ ਲੈ ਕੇ 1 ਤੱਕ ਤੁਸੀਂ ਪੁੱਠੀ ਗਿਣਤੀ ਗਿਣਨੀ ਹੈ। ਜਦੋਂ ਕਿ ਤੁਸੀਂ 1 ਤੱਕ ਪਹੁੰਚੋਗੇ ਵੀ ਨਹੀਂ, ਉਸ ਤੋਂ ਪਹਿਲਾਂ ਹੀ ਤੁਹਾਡੀ ਹਿਚਕੀ ਜਿਹੜੀ ਆ ਉਹ ਠੀਕ ਹੋ ਜਾਏਗੀ। ਹੁਣ ਗੱਲ ਕਰਦੇ ਹਾਂ ਧਿਆਨ ਭਟਕਾਉਣ ਦੀ। ਜੇ ਤੁਹਾਨੂੰ ਇੱਕਦਮ ਕੋਈ ਆਵਾਜ਼ ਮਾਰ ਦੇ ਜਾਂ ਪਿੱਛੋਂ ਦੀ ਆ ਕੇ ਕੋਈ ਡਰਾ ਦੇ ਤਾਂ ਉਸ ਦੇ ਨਾਲ ਵੀ ਤੁਹਾਡੀ ਹਿਚਕੀ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਇਸ ਦੇ ਵਿੱਚ ਲੌਜਿਕ ਸਿਰਫ ਇੰਨਾ ਕਿ ਤੁਹਾਡਾ ਧਿਆਨ ਜਿਹੜਾ ਹੈ ਉਹ ਹਟ ਜਾਂਦਾ ਹੈ ਤੇ ਹਿਚਕੀ ਵੱਲ ਧਿਆਨ ਨਹੀਂ ਹੁੰਦਾ ਤੇ ਹਿਚਕੀ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਅਗਲੀ ਗੱਲ ਕਰਾਂਗੇ ਟਮਾਟਰ ਦੀ। ਟਮਾਟਰ ਨੂੰ ਧੋ ਕੇ ਕੱਟ ਕੇ ਆਪਣੇ ਦੰਦਾਂ ਦੇ ਨੀਚੇ ਰੱਖੋ 3 ਜਾਂ 4 ਸੈਕਿੰਡ ਤੱਕ। ਉਸ ਤੋਂ ਬਾਅਦ ਦੰਦਾਂ ਦੇ ਨਾਲ ਚਬਾ ਕੇ ਇਸ ਟਮਾਟਰ ਨੂੰ ਤੁਸੀਂ ਖਾ ਲਓ। ਉਸ ਤੋਂ ਬਾਅਦ ਵੀ ਤੁਹਾਡੀ ਜਿਹੜੀ ਹਿਚਕੀ ਹੈ ਉਹ ਦੂਰ ਹੋ ਜਾਏਗੀ। ਲਾਸਟ ਹੈ ਪੇਪਰ ਬੈਗ ਦਾ ਇਸਤੇਮਾਲ। ਪੇਪਰ ਬੈਗ ਦੇ ਵਿੱਚ ਮੂੰਹ ਪਾ ਕੇ ਸਾਹ ਲਓ। ਇਸ ਦੇ ਨਾਲ ਬੈਗ ਦੇ ਵਿੱਚ ਕਾਰਬਨ ਡਾਈਆਕਸਾਈਡ ਵਧੇਗਾ ਤੇ ਸਾਹ ਲੈਣ ਦਾ ਜਿਹੜਾ ਪ੍ਰੋਸੈਸ ਹੈ ਉਹ ਹੋਰ ਜ਼ਿਆਦਾ ਵਧੀਆ ਹੋ ਜਾਏਗਾ, ਉਸ ਦੇ ਵਿੱਚ ਚੇਂਜ ਆਏਗਾ ਤੇ ਇਸ ਦੇ ਨਾਲ ਵੀ ਜਿਹੜੀ ਹਿਚਕੀ ਹੈ ਉਹ ਠੀਕ ਹੋ ਜਾਂਦੀ ਹੈ। ਤਾਂ ਇਹ ਸੀ ਹਿਚਕੀ ਨੂੰ ਹਟਾਉਣ ਦੇ 10 ਘਰੇਲੂ ਨੁਸਖੇ। ਤੁਹਾਨੂੰ ਕਿਵੇਂ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ।